हाँ जी भीर जी, सारे सत श्रीकाल जी। संदीप डेयरी फार्म जी, थोड़ा बहुत बहुत वेलकम है जी। आज की अपनी विजिट हैगी है जी, पिंड बिठमा जी, जिला गुरदासपुर पैंदा। अज फिर आप फौजी साहब को पहुँच चुके हैं जी, कैप्टन मनजीत सिंह। इन्हें बाई अगे वीडियो बहुत बनाई है जी, आप बहुत टॉप के पशु लेके ने बई होनी चंकी क्वालिटी के। अज फिर बहुत टॉप दो माइया सेल आ, तो आउन बई जी ने गलबात करिए कि इन्ना प्राइस की आ, तो की मिलक रिकॉर्ड आ। उस तो पहले वीर जी रिक्वेस्ट करें तुम पहलों कि जोड़े वीर पहले भी वीडियो वेख रहे हैं उन्होंने वीर रिक्वेस्ट आ कि अपने चैनल सबसक्राइब कर जी, तो घटे अपने जूद बन दाग दाने वीडियो आ सके। वीर जी एक होर रिक्वेस्ट आ, इतने आओ, एक टाइम दो टाइम चुआई करो, तो पास कर लैके जाओ। हर बार तारे क्यों सवाल भी जी, दो टाइम चुआई करो आके तो पास करो। हम बाई जी ने गलबात करिए। हाँ जी बाई, सत श्रीकाल जी। सत श्रीकाल संदीप जी। सत श्रीकाल जी। होर बाई जी, किदा जी? बहुत वधिया संदीप जी, बहुत वधिया। पर बड़ी मैचिंग की बाई जी। माता पिता के बराबर होंगे, कोई साढ़े बराबर होंगे, कोई छोटे वीर, कोई वड्डे वीर, कोई भैन, हाँ जी बच्चे, हाँ जी, आप उन्होंने भी कोटि कोटि प्रणाम करते जो अपना डैब कट के कीमती डैब कट के इन्होंने देना टैब नहीं। हाँ जी हाँ जी, वो सू फोन करते हैं जे वीडियो हटी लेंगे, तो सू बड़ा चाह हूँ भी यार हम किसी बंद ने फोन किया सज्जन मित्र ने, है ना। हाँ जी हाँ जी। तो बाकी मैं यो गल कहना, जिन्हें मेरे वीर भरा व्यापार, कोई भी बंदा व्यापार करता छोटा या वड्डा, है ना, जिनी की कैपेसिटी उन्हें उस हिसाब में कम करना। हाँ जी हाँ जी। आप किसी नहीं कहना कि भी हजार की गाय लिया बेच, दस की बेच, वो आप मैटर नहीं अपना। हाँ जी हाँ जी। वो जिनी की गैस वो जो कम करते, बिल्कुल भाजी बिल्कुल। चलो ये साफ सुथरा काम करो, वधिया काम। हाँ जी हाँ जी बिल्कुल। बाकी हमें कमेंट शमेंट से चकना चाहिए जी। मैं मैंने कहीं देखा कि मेरा कमेंट किसी लिखे तो कद वास्ते यार, किसी ने किदा किसी मारा खाती, किसी ने नाथा ही ला के बेचती, किसी ने संगलाई बेचती, किसी ने जिदा किसी ने मारा खाती, सही सही। क्यों किसी की चर्चा करना हो गया, जिदा किसी ने मारा खाती, अगले ने कम करना, कम करना। सारे बंदे वधिया कम करते, चार महीने सुई ना दुधी थले झगड़ा भी संतुष्ट हो जाएगा। चलो बाकी बाबे की कृपा ना, वधिया डंगर विच दो चार आए, ऐदां देख लू गए, कोई घाटा दे कोई वाधा दे, आपां ओह नहीं गल कर सकदे, कोई जरूरी नहीं है। मैं पहला कहा काम जे आपां पार दा काम कीता, जरूरी नहीं है भी हर डंगर वाधा ही दिंदा, ज्यादातर डंगर घाटा घाटा ही दिंदा जी। कोई दो चार हजार रुपया दे दिंदा डंगर, झुटी आई जे दूजा सूआ दूजा सूआ साढ़े को उतरी जे परसों। अच्छा जी।
ਪਰਸੋਂ ਝੋਟੀ ਉਤਰੀ ਆ, ਝੋਟੀ ਥੱਲੇ ਮੈਂ ਦੁੱਧ ਚੋਇਆ ਉੱਥੇ 17 ਕਿਲੋ। ਅੱਛਾ ਜੀ, ਲੇਕਿਨ ਸਾਡੇ ਕੋਲ ਰਹੇਗਾ ਹੁਣ ਗਰਾਊਂਡ ਤੇ 15 ਕਿਲੋ। ਸੱਚੀ ਗੱਲ ਬੋਲੀ? ਹਾਂ ਸਹੀ ਸਹੀ, ਠੀਕ ਨੀ ਗੱਲ? ਹਾਂ ਜੀ, ਉਹਦੇ ਵਿੱਚ ਤੁਹਾਨੂੰ ਬਾਅਦ ਮੈਂ ਲੋਕੀ ਫੋਨ ਮਾਰ। ਬਿਲਕੁਲ ਬਾਜੀ, ਬਿਲਕੁਲ। 15 ਕਿਲੋ ਝੋਟੀ ਥੱਲੇ ਦੂਜਾ ਸੂਆ ਵਾ ਮਗਰ ਕੱਟਾ ਵਾ 20 ਦਿਨਾਂ ਦਾ। 20 ਦਿਨਾਂ, ਠੀਕ। ਕੱਲ ਦੀ ਸੂਈ ਆ ਪਰਸੋਂ ਦੀ। ਹਾਂ ਜੀ, ਝੂਠ ਨਹੀਂ ਗਾ ਬੋਲਣਾ, ਨਹੀਂ ਬੋਲਣਾ ਜੀ, ਠੀਕ ਆ ਜੀ। ਬਾਕੀ ਥਣ ਪੱਲਾ ਤੁਸੀਂ ਆਪ ਹੀ ਦੇਖ ਲਓ ਕਿਹੜਾ ਪਾਣੀ ਕਿੱਦਾਂ ਦਾ ਲੱਗਾ ਵਾ ਤੇ ਕਿੱਦਾਂ ਦਾ ਥਣ ਵਾ। ਦੁੱਧ ਵਾਲਾ ਥਣ ਲੱਗਾ ਜੀ? ਠੀਕ ਆ ਜੀ, ਠੀਕ ਹੈ ਜੀ। ਆ ਦੇਖੋ, ਉਹੀ ਥਣ ਵਾ। ਬਾਕੀ ਤੁਹਾਨੂੰ ਧਾਰਾ ਮਾਰ ਕੇ ਵੀ ਦਿਖਾ ਦਾਂਗੇ। ਹਾਂਜੀ ਹਾਂਜੀ, ਠੀਕ ਆ ਜੀ। ਹਾਂ ਬਿਲਕੁਲ, ਕੋਈ ਐਵੇਂ ਕੋਈ ਸ਼ਾਰਟ ਸ਼ੂਟ ਮਾਰਦਾ ਨਹੀਂ ਝੁੱਗੀ ਨਹੀਂ ਹੈਗੀ, ਠੀਕ ਹੈ ਜੀ। ਠੰਡੀ ਝੋਟੀ ਵਿੱਚ ਕਿੱਦਾਂ ਦਾ ਸਿੰਗ ਲੱਗਾ ਜੀ? ਆਈ ਉਧਰੋਂ ਲੱਗ ਰਹੀ ਜੀ? ਜੀਨ ਤੋਂ ਆਈ ਜੀ। ਜੀਨ ਤੋਂ ਆਈ ਜੀ, ਠੀਕ ਹੈ ਜੀ, ਠੀਕ ਹੈ। ਛੋਟੀਆਂ ਜੀਨ ਤੋਂ ਆਈ, ਦੋਵੇਂ ਆਈਆਂ ਜੀ। ਮੈਂ ਇੱਥੇ ਲੋਕਲ ਡੰਗਰ ਤੁਹਾਨੂੰ ਪਤਾ ਬਹੁਤ ਘੱਟ ਕੱਟ ਲੈਣੇ। ਖੋਲੋ ਜੀ ਫਿਰ ਇਹਨੂੰ। ਹਾਂ ਜੀ, ਖੋਲ ਗੋਲੀ। ਆ ਦੇਖੋ ਜੀ, ਝੋਟੀ ਦੇ ਕੱਦ ਕੱਟ ਦੇਖੋ ਤੇ ਵੇਖੋ ਜੀ, ਆ ਵੇਖੋ ਰੰਗ ਦੇਖੋ ਜੀ, ਆ ਦੇਖੋ। ਬਾਕੀ ਮਗਰ ਹੋ ਗਿਆ, ਉਹਦੇ ਵਾਲ ਹੀ ਹੈ ਜੀ, ਥੋੜੀ ਜੀ ਬਸ ਗੁੱਲੀ ਆ। ਲੈਟਰ ਤੋਰੋ ਜੀ। ਅੱਛਾ, ਬਾਕੀ ਲੇਵਾ ਦੇਖੋ ਜੀ, ਲੇਵਾ ਬਾਕੀ ਚੱਡਾ ਵੇਖੋ, ਚੱਡਾ ਦੇਖੋ, ਆ ਦੇਖੋ, ਆ ਦੇਖੋ। ਗੱਲਾਂ ਕਰਨੀਆਂ ਬੜੀਆਂ ਸੌਖੀਆਂ ਸਲੀਮ ਜੀ। ਬਿਲਕੁਲ ਬਾਜੀ, ਬਿਲਕੁਲ, ਆ ਦੇਖੋ ਜੀ, ਲਿਆਓ ਜੀ, ਲਿਆਓ। ਬਹੁਤ ਕੁਆਲਿਟੀ ਝੋਟੀ ਹੈ ਜੀ। ਚਲੋ ਚਲੋ ਚਲੋ, ਆ ਦੇਖੋ, ਆ ਦੇਖੋ, ਠੀਕ ਹੈ ਜੀ। ਬਿਲਕੁਲ ਜੀ, ਆ ਦੇਖੋ, ਹਾਂ ਸਹੀ ਸਹੀ ਗੱਲ ਹੈ ਜੀ। ਬਾਕੀ ਚਵਾਈ ਮੈਂ ਤੈਨੂੰ ਮਾਰ ਕੇ ਧਾਰਾ ਤੋਂ ਦੱਸ ਹੀ ਦਿੰਦਾ ਤੇ ਕਿੱਦਾਂ ਝੋਟੀ ਚਵਾਈ ਆ। ਕਈ ਥਾਵਾਂ ਹੁੰਦਾ ਵੀ ਕਹਿੰਦੇ ਵੀ ਕੱਟਾ ਨਹੀਂ ਚੁੰਘਿਆ ਜੀ, ਕੱਟਾ ਲੈਂਦੀ ਨੀ, ਠੀਕ ਆ ਜੀ, ਠੀਕ ਜੀ, ਗੱਲ ਸਹੀ ਜੇ। ਥਣ ਬੜਾ ਸੋਹਣਾ ਲੱਗਾ ਹੈ ਜੀ, ਪੌਣੀ ਥਣ ਲੱਗਾ ਦੇਖੋ ਜੀ, ਪੌਣੀ ਬਾਕੀ ਜਿਹੜੇ ਧਾਰ ਵੇਖੋ, ਮਦਲੀ ਮੱਟੀ ਝੋਟੀ ਆ ਸੁਨੀਲ ਜੀ। ਹਾਂ ਜੀ, ਹਾਂ ਬਿਲਕੁਲ ਬਿਲਕੁਲ ਜੀ, ਠੀਕ ਆ। ਉਦਾਂ ਕੱਦ ਬਹੁਤ ਆ, ਹਾਂ ਜੀ, ਕੱਦ ਮਦਲੀ ਆ, ਕੱਦ ਆ ਰਹੇ, ਹਾਂ ਮਦਲੀ ਮੱਟੀ ਝੋਟੀ ਜਿਹੜੀ ਆ ਨਾ। ਫੜ ਪੁੱਤ, ਫੜ ਮਾਰ, ਲੋਕ ਪਤਾ ਕੀ ਹੁੰਦੇ, ਝੋਟੀ ਗਰਮ ਹੀ ਥੱਲੇ ਨੀ ਬਹਿਣ ਦਿੱਤਾ, ਲੈ ਭਾਵੇਂ ਅੱਜ ਅੱਜ ਗੇੜਾ ਲੈ ਜੀ ਮੇਰੇ ਕੈਮਰਾ, ਗੇੜਾ ਦੇ ਕੇ ਫਿਰ ਬਹਿਣਾ ਫੌਜੀ ਸਾਹਿਬ ਨੇ। ਚਾਹ ਪੀ ਕੇ ਥੱਲੇ, ਵਾਹ ਜੀ ਵਾਹ, ਆ ਦੇਖੋ ਚਾਹ ਪੀ ਤੇ ਥਣ ਵੇਖੋ ਜੀ, ਵਾਹ ਦੇਖੋ ਥਣ ਵੇਖੋ, ਥਾਪੀ ਠੋਕੀ ਵੇਖੋ, ਠੀਕ ਆ ਜੀ, ਆ ਦੇਖੋ ਆ ਵੇਖੀ ਹੈ ਮਾਂ ਸਲੀਮ ਜੀ। ਆਪਾਂ ਧਾਰਾ ਇੱਡੇ ਬਰੀਡਰ ਤੇ ਹੈ ਨੀ ਗੇ, ਹਾਂਜੀ ਬਰੀਡਰ ਇਸ ਚੀਜ਼ ਨੂੰ ਫੜਦੇ ਆ, ਹਾਂਜੀ ਇਹ ਵੇਖੀ ਹੈ ਮਾੜਾ ਜੀ ਧਾਰ ਦਾ, ਹਾਂ ਵਾਹ ਕਿਉਂ ਆਉਂਦਾ ਫੁਹਾਰਾ ਜੀ, ਵਾਹ ਆਗਣਾ ਪੂਰਾ ਕੇ, ਇਹ ਆ ਪਿਛਲੇ ਥਣ। ਅੱਛਾ ਜੀ, ਆ ਫੜੀ ਹੁਣ ਦੇ, ਇਹ ਆ ਫੜ ਲਾ ਬਾਬਾ ਹੁਣ ਅਗਲੇ ਥਣ ਦੇ, ਇਹ ਅੱਛੇ ਵਾਹ ਜੀ ਵਾਹ, ਆਉਂਦਾ ਸ਼ਰ ਲਾ ਜੀ, ਆਗਣਾ ਪੂਰਾ ਕੇ ਜੀ, ਕੋਈ ਫੁਹਾਰਾ, ਹਾਂ ਜੀ ਦੱਸ ਦੇ ਬੰਦਾ, ਹਾਂ ਮੈਂ ਮੋਗਾ ਆਂਦਾ, ਤਾਂ ਦੇਖੋ ਦੁੱਧ ਦਾ ਨਾੜਾ ਦੇਖੋ ਜਾ, ਹਾਂ ਐਦਾਂ ਨਹੀਂ ਆ ਜਿਹੜਾ ਦੁੱਧ ਕਰੇ ਆਇਆ ਹੋਣਾ, ਛਾਣ ਕੇ ਲੈ ਆ ਝੋਟੀ ₹500 ਤੁਹਾਡੀ ਖੁਸ਼ੀ, ਉਹ ਮੈਂ ਆਪਣੀ ਖੁਸ਼ੀ, ਹਾਂ ਬਿਲਕੁਲ, ਠੀਕ ਹੈ ਜੀ, ਬਿਲਕੁਲ ਜੀ, ਹਾਂ 1,31,000 ਦੀ ਝੋਟੀ ਮੈਨੂੰ ਘਰ ਪਈ। ਅੱਛਾ ਆਪਾਂ ਲਈ ਆ, 4,000 ਰੁਪਇਆ ਪਰੌਠ ਮੰਗਿਆ, 4,000 ਸਿਰਫ ਹੀ, ਸਿਰਫ ਸੱਚਾਈ ਲੱਭੀ ਆ, ਸੱਚਾਈ 4,000 ਤੇ ਕੁਛ ਨਹੀਂ ਆ, 4,000 ਰੁਪਇਆ ਤੇ 500 ਤੋਂ ਛੱਡ ਦੇਣਾ, 35 ਰਹਿ ਗਿਆ, ਮੈਂ ਕਹਿੰਦਾ 500 ਉਦਾਂ ਹੀ ਆਪਾਂ ਛੱਡ ਦੇਣਾ, ਬਸ ਠੀਕ ਆ, 500 ਹੋਰ ਛੱਡ ਦਾਂਗੇ, 1,000 ਹੀ, 1,000 ਛੱਡ ਦਾਂ, 1,34,000 ਝੋਟੀ ਲਾ ਦੇ,
ਤਿੰਨ ਵਾਲੀ ਕਮਾਈ ਕਰਦੇ ਹਾਂ ਯਾਰ ਤਿੰਨ ਤਾਂ ਹੀ ਹੋ ਗਿਆ ਕੀ ਸਹੀ ਗੱਲ ਹੈ ਜੀ ਫਿਰ ਕੀ ਹੋ ਗਿਆ ਕੁਝ ਨਹੀਂ ਹੋ ਗਿਆ ਸਾਰੀ ਜ਼ਿੰਦਗੀ ਕਮਾਈ ਕਰਨੀ ਬਿਲਕੁਲ ਜੀ ਝੋਟੀ ਚਵਾਈ ਦਿਖਾਤੀ ਹਾਂਜੀ ਝੋਟੀਆਂ ਸਿੰਗ ਪਾਣੀ ਦੇਖੋ ਜੀ ਇੱਕ ਆ ਦੇਖੋ ਤੇ ਸਿੰਗ ਦੇਖੋ ਤੇ ਆ ਅੱਖਾਂ ਦੇਖੋ ਜੀ ਪਤਾ ਨਹੀਂ ਅੱਖ ਵੇਖ ਅੱਖ ਵੇਖ ਬਹੁਤ ਸੋਹਣੀ ਅੱਖ ਜੀ ਆ ਦੇਖੋ ਜੀ ਬਹੁਤ ਮਤਲਬ ਕੋਈ ਇਹ ਹੋਇਆ ਕਿ ਡੰਨ ਡੰਨ ਟੋਣੇ ਨਹੀਂ ਛਾਲ ਮਾਰ ਜਾਂਦਾ ਡੰਗਰ ਲੱਗ ਗਿਆ ਬਿਲਕੁਲ ਭਾਜੀ ਬਿਲਕੁਲ ਬਿਲਕੁਲ ਜੀ ਚਵਾਈ ਲੱਗੀ ਬਿਲਕੁਲ ਜੀ ਬਿਲਕੁਲ ਠੀਕ ਨਹੀਂ ਬਿਲਕੁਲ ਜੀ ਚਲੋ ਇੱਧਰ ਆ ਜਾਓ ਸੰਦੀਪ ਜੀ ਇਹ ਝੋਟੀ ਮੈਂ ਤੈਨੂੰ ਕੀ ਸਿਫਤ ਕਰਾਂ ਵੀ ਪਹਿਲੇ ਸੂਏ ਮੈਂ ਗਿਆ ਹੁੰਦਾ ਜੱਟਾਂ ਨੂੰ ਹਾਂਜੀ ਤੇ ਪਿਛਲੇ ਸੂਏ ਦਾ ਪਹੀਆ ਲੱਗਾ 3.5 ਲੱਖ ਰੁਪਈਆ ਅੱਛਾ 3.5 ਲੱਖ ਝੋਟੀ ਸਿੱਧੇ 22-23 ਕਿਲੋ ਦੁੱਧ ਮੌਕੇ ਦੇ ਮੌਕੇ ਦੇ ਲੇਕਿਨ ਹੁਣ ਇਹ ਝੋਟੀ ਜੇ ਇਸ ਟਾਈਮ 2.5 ਮਹੀਨੇ ਦੇ ਗੱਬਣ ਜੇ ਅੱਛਾ 2.5 ਮਹੀਨੇ ਗੱਬਣਾ ਤੇ ਝੋਟੀ ਥੱਲੇ ਇਸ ਟਾਈਮ 10 ਕਿਲੋ ਦੁੱਧ ਹੈ 10 ਕਿਲੋ ਦੁੱਧ ਆ ਅੱਛਾ 4 ਮਹੀਨੇ ਸੂਈ ਝੋਟੀ 4 ਮਹੀਨੇ ਸੂਈ ਆ ਪਰ ਮੈਂ ਅਗਲੇ ਨੂੰ ਆਖਾਂਗਾ ਵੀ ਖਾਲੀ ਆ ਖਾਲੀ ਦੇ ਕੇ ਕਹਿੰਦੇ ਮੈਂ ਇਹ ਨਹੀਂ ਆਖਾਂ ਵੀ ਭਾਈ ਗੱਬਣ ਹਾਂਜੀ ਉਹਨਾਂ ਨੂੰ ਪਤਾ ਵੀ ਸੂਟ ਮੈਂ ਹੀ ਆ ਵੀ ਇੱਕ ਵਾਰੀ ਬਣ ਜੇ ਤੇ ਦੁਬਾਰੇ ਮਤਲਬ ਹੈਨਾ ਹਾਂਜੀ ਹਾਂ ਟੀਕਾ ਲੱਗਾ ਜੇ ਇਹਨੂੰ ਅਰਜਨ ਕੁੰਗੜ ਦਾ ਠੀਕ ਹੈ ਹਾਂਜੀ ਤੇ ਪਾਉਣ ਵੈਸੇ ਹੀ ਉਹ ਲੱਗਦੀ ਆ ਵੀ ਚਲੋ ਹੈਗੀ ਆ ਹਾਂਜੀ ਪਰ ਆਪਾਂ ਆਪਾਂ ਕਿਸੇ ਨੂੰ ਖਾਲੀ ਕਰਕੇ ਦਵਾਂਗੇ ਖਾਲੀ ਕਰਕੇ ਦੇਣਾ ਸਹੀ ਸਹੀ ਗੱਲ ਹੈ ਜੀ ਠੀਕ ਹੈ ਜੀ ਬਿਲਕੁਲ ਜੀ ਆਪਾਂ ਕਿਸੇ ਨੂੰ ਖਾਲੀ ਕਰਕੇ ਦਵਾਂਗੇ ਝੋਟੀ ਦੇ 10 ਕਿਲੋ ਦੁੱਧ ਦੀ ਸਰੀਰ ਦੀ ਇਸ ਟਾਈਮ ਭਾੜੇ ਤੇ ਮਿਲਦੀ ਭਾੜੇ ਤੇ ਮਿਲਦੀ ਆ ਠੀਕ ਹੈ ਜੀ ਹਾਂਜੀ ਬੱਚਾ ਪਤਾ ਨਹੀਂ ਮਰ ਗਿਆ ਜਾਂ ਉਹਨਾਂ ਦਿੱਤਾ ਨਹੀਂ ਸਾਨੂੰ ਆਪਾਂ ਵੀ ਇਸ ਚੀਜ਼ ਦੀ ਗਰੰਟੀ ਬਿਲਕੁਲ ਯਾਰ ਦੇਖੋ ਜੀ ਮਾਰੇ ਚਾਰੂ ਵੇਖੋ ਕਿ ਨਹੀਂ ਆ ਸੁੱਕਾ ਹੀ ਚੱਪੀ ਜਾਂਦੇ ਆ ਦੇਖੋ ਖਾਈ ਜਾਂਦੀ ਆ ਤੂੜੀ ਬੜੀ ਸ਼ਕਦੀ ਤੇ ਖੋਲੋ ਜੀ ਖੋਲੋ ਹਾਂ ਖੋਲੋ ਜੀ ਆ ਖੋਲੋ ਜੀ ਆ ਦੇਖੋ ਤੇ ਬਾਕੀ ਥਾਲੇ ਮੈਂ ਬੜਾ ਸੋਹਣਾ ਜੀ ਆ ਦੇਖੋ ਆ ਦੇਖੋ ਤੋਰੋ ਜੀ ਬਹੁਤ ਵੱਡੀ ਝੋਟੀ ਹੈ ਜੀ ਕੱਦ ਕੱਦ ਵਾਲੀ ਪਰ ਥੋੜ੍ਹੀ ਜੀ ਮਾੜੀ ਲਿਸੀ ਆ ਠੀਕ ਹੈ ਜੀ ਆ ਦੇਖੋ ਤੇ ਵੇਲ ਵੇਖੋ ਮੈਂ ਇਹਦੀ ਆ ਦੇਖੋ ਹਾਥੀ ਦੀ ਵੇਲ ਆ ਜੀ ਹਾਂਜੀ ਹਾਂ ਬਿਲਕੁਲ ਆ ਦੇਖੋ ਜੀ ਆ ਦੇਖੋ ਜੀ ਵੇਲ ਹਾਂਜੀ ਹਾਂ ਬਿਲਕੁਲ ਬਿਲਕੁਲ ਭਾਜੀ ਬਿਲਕੁਲ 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 ਜੀ ਆ ਦੇਖੋ ਆ ਦੇਖੋ ਜੀ ਮੈਂ ਨਜ਼ਾਰੇ ਹੈ ਕਿ ਹਾਂਜੀ ਥਾਣ ਵੇਖ ਜੀ ਕਿੰਨਾ ਮਿਲ ਲੈਂਦਾ ਹੈਗਾ ਅਤੇ ਵੇਖੋ ਵਾਰ ਮੈਂ ਤੁਹਾਨੂੰ ਇਹੀ ਕਹਿੰਦਾ ਮੈਂ ਹੱਥ ਸੁੱਕਾ ਹੀ ਦੱਬੀ ਜਾਂਦੀ ਆ ਦੇਖੋ ਪੂਰੀ ਚਾਰੂ ਵਾਲੀ ਮਾਝਾ ਹੈ ਨਾ ਜੀ ਠੀਕ ਹੈ ਬਿਲਕੁਲ ਬਿਲਕੁਲ ਜੀ ਬਿਲਕੁਲ ਬਿਲਕੁਲ ਬੱਚਾ ਹੈ ਨੀ ਬਾਈ ਜੀ ਫਿਰ ਕਿ ਮਿਲਿਆ ਹੀ ਨਹੀਂ ਦੇਖੋ ਬਾਈ ਜੀ ਬੱਚਾ ਉਹਨਾਂ ਦਿੱਤਾ ਹੀ ਨਹੀਂ ਮੈਂ ਹੋ ਸਾਰਾ ਅਗਲੇ ਮਾਲ ਕੱਟੀ ਹੋਵੇ ਕੱਟਾ ਹੋਵੇ ਨਾ ਮੈਂ ਪੁੱਛਿਆ ਨਾ ਮੈਂ ਸਿਰਫ ਦੁੱਧ ਵੇਖਿਆ ਹਾਂਜੀ ਆ ਬੰਦਾ ਹੀਰਾ ਅੱਛਾ ਜੀ ਇਹ ਹੀਰਾ ਇੱਥੇ ਮੈਂ ਸਾਂਭਿਆ ਹਾਂਜੀ ਨਾ ਇਹਦਾ ਗੁੱਲੀ ਗੁੱਲੀ ਅਮਰੀਕਾ ਕੈਨੇਡਾ ਸਿੰਗਾਪੁਰ ਦਾ ਨਾਂ ਚੱਲਦਾ ਹਾਂ ਚੱਲਦਾ ਜੀ ਹਾਂਜੀ ਮੋਬਾਈਲ ਦਿੱਤਾ ਬਈ ਜੀ 8-9 ਹਜ਼ਾਰ ਰੁਪਇਆ ਲੈ ਠੀਕ ਹੈ ਜੀ ਤਾਂ ਕਿ ਹੋ ਗਿਆ ਸਹੀ ਗੱਲ ਕੰਮ ਕਰਦੇ ਬੰਦੇ ਕੰਮ ਕਰਦੇ ਠੀਕ ਹੈ ਸਹੀ ਬੰਦਾ ਬਾਹਰ ਗਿਆ ਹਾਂ ਬਿਲਕੁਲ ਜੀ ਕੰਮ ਕਰਦੇ ਵਧੀਆ ਵਾ ਹਨਾ ਹਾਂ ਬਿਲਕੁਲ ਜੀ ਕੰਮ ਕਰਦੇ ਤੇ ਆਪਾਂ ਬੈਨੀ ਮਨ ਦੇਣਾ ਨਾ ਇਹਨਾਂ ਨੂੰ ਵੇਖੋ ਜੀ ਚਲੋ ਤੁਹਾਡੇ ਕੰਮ ਕਰਦੇ ਆ ਤੇ ਹੁਣ ਫੋਨ ਤੁਸੀਂ ਲੈ ਕੇ ਦੇਣਾ ਜੀ ਹਾਂ 8-9 ਹਜ਼ਾਰ ਦਾ ਫੋਨ ਦਿੱਤਾ ਲੈ ਹਾਂ ਮੈਂ ਯਾਦ ਨਹੀਂ ਕਰ ਰਿਹਾ ਹਨਾ ਬਿਲਕੁਲ ਜੀ ਤੇ ਕੰਮ ਕਰਦੇ ਕੋਈ ਭੱਜ ਕੇ ਕੰਮ ਕਰਦੇ ਤੇ ਫਿਰ ਕੰਮ ਤੇ ਫੈਸਲ ਹੀ ਦੇਣਗੇ ਹਾਂ ਦੇਣੇ ਦੇਣੇ ਵਧੀਆ ਪੱਕੇ ਥੱਲੇ ਮੰਜਾ ਡਾਗ ਦੇਈਦਾ ਹਾਂਜੀ ਗਰਮੀਆਂ ਦੇ ਕੂਲਰ ਲੱਗਦੀ ਹੈ ਠੀਕ ਹੈ ਰਾਤ ਵੀ ਰਹਿੰਦੇ ਜੀ ਇੱਥੇ ਰਾਤ ਅੱਛਾ ਇੱਥੇ ਮੇਰੇ ਪਿੰਡ ਦਾ ਮੁੰਡਾ ਹੈ ਪਿੰਡ ਦੇ ਆ ਠੀਕ ਹੈ ਹਾਂਜੀ ਵਧੀਆ ਸੁਭਾਅ ਆ ਵਧੀਆ ਬਸ ਇਸ਼ਾਰਾ ਹੀ ਮੰਗਦੇ ਆ ਕੰਮ ਦਾ ਅੱਛਾ ਇਸ਼ਾਰਾ ਤਾਂ ਮੰਗਦੇ ਵੀ ਮੈਂ ਫੈਸਲ ਦੀ ਪੂਰੀ ਦਿੰਦਾ ਹਾਂ ਹੈਨਾ ਪਿੱਛੋਂ ਫਿਰ ਉਹ ਕੰਮ ਚੱਲੀ ਜਾਂਦਾ ਉਹੀ ਯਾਰ ਗੱਲ ਉਹੀ ਆਰਮੀ ਵਾਲਾ ਮੈਂ ਕਾਨੂੰਨ ਫਿਰ ਆਰਮੀ ਵਾਲਾ ਉੱਥੇ ਆ ਕੇ ਨਾ ਤੇ ਕਿੰਨੇ ਜੁੜ ਜਾਣੇ ਭਾਜੀ ਫਿਰ ਹੈ ਕਿੰਨੇ ਜੁੜ ਜਾਣੇ ਭਾਈ ਮੈਂ ਉੜਦਾ ਕੋਈ 4-4 ਚੜ੍ਹ ਅੱਛਾ ਜੀ ਪਰ ਇਹਨਾਂ ਨੂੰ ਮੈਂ 5 ਵਜੇ ਪਹਿਲਾਂ ਹੀ ਠਾਉਂਦਾ ਹਾਂ ਸਹੀ ਗੱਲ ਹੈ ਠੀਕ ਨਹੀਂ ਬਿਲਕੁਲ ਰਾਤ ਦੇ ਕੰਮ ਧੰਦਾ ਕੀਤਾ ਮੋਬਾਈਲ ਵੇਖਿਆ ਹਨਾ ਸਾਡੇ ਕੋਲ 10 ਵਜੇ ਤਾਂ ਮੋਬਾਈਲ ਹੀ ਲੈਂਦੇ ਆ ਵੇਖਦੇ ਵੇਖਦੇ ਕੋਈ ਮੂਵੀ ਵੇਖ ਲਈ ਕੋਈ ਹਾਂਜੀ ਹਾਂਜੀ ਵੇਖ ਕੇ ਤੇ ਫਿਰ ਮੈਂ ਤਾਂ 5 ਵਜੇ ਠਾਉਂਦਾ 5 ਵਜੇ ਉੱਠ ਕੇ ਫਿਰ ਪੱਠਾ ਦਿੱਤਾ ਭਾਈ ਬਾ ਠੀਕ ਹੈ ਠੀਕ ਨਹੀਂ ਗੱਲ ਹਾਂਜੀ ਪਰ ਇਹ ਆ ਵੀ ਉੱਠਣਾ ਨਾ ਛਾਲ ਮਾਰ ਕੇ ਜਦੋਂ ਕਹਿ ਦਿੱਤਾ ਵੀ ਆ ਗਿਆ ਤੇ ਆ ਗਿਆ ਹਾਂ ਬਸ ਠੀਕ ਨਾ ਹੋ ਜਾਂਦਾ ਕਹਿੰਦਾ ਵੀ ਆ ਗਏ ਕੈਪਟਨ ਮਨਜੀਤ ਸਿੰਘ ਜੀ ਆ ਗਏ ਉੱਠ ਪਏ ਜੀ ਉੱਠ ਪਏ ਹੈਨਾ ਇਹ ਲੱਗ ਮੁੰਡੇ ਹੀ ਹਾਂਜੀ ਹਾਂ ਬਹੁਤ ਹੀ ਮਤਲਬ ਰੋ ਫਿਰ ਬਾਜੀ ਘਰ ਵੀ ਉਹੀ ਹੈ ਜਿਵੇਂ ਉੱਥੇ ਚੱਲਦਾ ਸੀ ਰੋ ਬਾਜ਼ਾਰ ਨੂੰ ਤੈਨੂੰ ਕਿਸੇ ਚੱਲ ਘੱਟ ਜਾਂਦਾ ਕੀ ਗੱਲ ਪਤਾ ਕੀ ਸੇਵਾ ਲੱਗ ਗਈ ਨਾ
ਅੱਛਾ ਜੀ ਉੱਥੇ ਫੌਜ ਕੀ ਹੁੰਦਾ ਵੀ ਮਹਾਰਾਜ ਜੀ ਨੇ ਦੌਕਾ ਵੀ ਏਦਾਂ ਨਹੀਂ ਏਦਾਂ ਕਰ ਲਾ ਅਗਲੇ ਨੂੰ ਕਰਨਾ ਪਊਗਾ ਕਰਨਾ ਪਊਗਾ ਲੈਣੀ ਹਾਂ ਦਿਖਾ ਲੈ ਕਿਸੇ ਨੂੰ ਦਿਖਾ ਥੋੜਾ ਲੈਣੀ ਸਾਡੇ ਹਾਂ ਸਹੀ ਹਨਾ ਸਹੀ ਗਏ ਉਹ ਸਾਡਾ ਕਹਿੰਦਾ ਭਾਈ ਸਾਹਿਬ ਪੁੱਛਾ ਤੁਸੀਂ ਤੁਹਾਡਾ ਰਾਹ ਇਹ ਸਾਡਾ ਨਹੀਂ ਫਿਰ ਜਵਾਕ ਡਰਦੇ ਪਰ ਤੁਹਾਡੇ ਪੂਰਾ ਨਹੀਂ ਜਵਾਕ ਤਾਂ ਇੱਥੇ ਘਰ ਦੇ ਡਰਦੇ ਆ ਅੱਛਾ ਬਾਹਰ ਕੋਈ ਨਹੀਂ ਡਰਦਾ ਭਰਾ ਸਹੀ ਗੱਲ ਹੈ ਬਾਹਰ ਕੀ ਹੁਣ ਸਿਵਲ ਆ ਗਏ ਨਾ ਸਿਵਲ ਆ ਗਏ ਸਹੀ ਸਹੀ ਗੱਲ ਹੈ ਆਪਾਂ ਸਿਵਲ ਦੇ ਸਾਊਂਡ ਚੱਲਣਾ ਹਾਂਜੀ ਹਾਂ ਬਿਲਕੁਲ ਜੀ ਹਾਂਜੀ ਬਿਲਕੁਲ ਬਿਲਕੁਲ ਜੀ ਬਿਲਕੁਲ ਸਹੀ ਗੱਲ ਆ ਪਤਲੀ ਬਿਲਕੁਲ ਪਤਲੀ ਆ ਜਿੱਦਾਂ ਪਾਉਣੀ ਹੁੰਦੀ ਹਾਂ ਪਾਉਣੀ ਹੁੰਦੀ ਸਹੀ ਸਹੀ ਗੱਲ ਹੈ ਪਹਿਲਾਂ ਯਾਰ ਉਹ ਚੀਜ਼ਾਂ ਮੈਂ ਮਾੜਾ ਨਾ ਮੈਂ ਮਾੜਾ ਡੰਗਰ ਪਸੰਦ ਕਰਾਂ ਨਾ ਮੈਂ ਮਾੜਾ ਕੱਪੜਾ ਪਸੰਦ ਕਰਾਂ ਵਾਹ ਜੀ ਵਾਹ ਨਾ ਮੈਂ ਮਾੜਾ ਸਹੀ ਗੱਲ ਹੈ ਵੀ ਹੁਣ ਜਵਾਕ 'ਚ ਜਿੱਦਾਂ ਮੈਂ ਜੰਮ ਪੈਂਦੀ ਹੈ ਨਾ ਹਾਂਜੀ ਉਹ ਤਾਂ ਮੈਂ ਮਾੜੇ ਜਵਾਕ ਨੂੰ ਪੈਣਾ ਭੈਣ ਜੀ ਤੂੰ ਨਹਾ ਧੋ ਗਿਆ ਥੋੜ੍ਹਾ ਜਿਹਾ ਮਾੜਾ ਸਹੀ ਸਹੀ ਗਰੀਬੀ ਆ ਠੀਕ ਆ ਕੋਈ ਗੱਲ ਕੰਮ ਚੱਲ ਜੂ ਕੰਮ ਚੱਲ ਜੂ ਥੋੜ੍ਹਾ ਨਹਾ ਧੋ ਕੇ ਬੋਤੇ ਬਦੇ ਲਾ ਕੇ ਤੇਲ ਤੂੰ ਆ ਲੋ ਹਾਂ ਦੇਖੀ ਜਾਂਦਾ ਜੀ ਹਾਂ ਜੋ ਗਏ ਯਾਰ ਹਾਂ ਬਿਲਕੁਲ ਜੀ ਹਿਲਣਾ ਕਿਥੋਂ ਭਰਾ ਹਿਲਣ ਜੋਗੀ ਹੈ ਹੀ ਨੀ ਗੀ ਪੰਜਵਾਂ ਛੇਵਾਂ ਸੂਆ ਵਾ ਬਟਾਲੀਓ ਬੜੇ ਜ਼ੋਰ ਨਾਲ ਡੰਗਰ ਨਾ ਮਤਲਬ ਤੁਰ ਨਹੀਂ ਡੇ ਅੱਛਾ ਜੀ ਆਏ ਬਾਈ ਜੀ ਪੌੜੀ ਸੀ ਦੇ ਨੇ ਹਿੱਲਣਾ ਮੈਂ ਹਾਂ ਹਿੱਲੇ ਤੇ ਹਿੱਲਣ ਜੋਗੀ ਹੈ ਨਹੀਂ ਤੁਸੀਂ ਨਹੀਂ ਬਣਾਈ ਹੋ ਗਿਆ ਨਹੀਂ ਬਣਾਈ ਅੱਛਾ ਠੀਕ ਹੈ ਭਈ ਯਾਰ ਜਦੋਂ ਡੰਗਰ ਤੋਂ ਉਹੀ ਜਿਹਾ ਤਰੀ ਵਾਲਾ ਡੰਗਰ ਉਹ ਹਿੱਲਦਾ ਹਾਂ ਦੁੱਧ ਵੀ ਤਰੀ ਵਾਲਾ ਕਰਦਾ ਆਹ ਝੋਟੀ ਖੜੀ ਕੋਈ ਬੰਦਾ ਕਹਿੰਦੇ ਹਾਂ ਲੱਸੀ ਹੈ ਜਾਂ ਕਿੱਦਾਂ ਬਿਲਕੁਲ ਜੀ ਸਹੀ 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 ਤੇ ਮਸਾ ਲੱਸੀ ਆ ਤੁਸੀਂ ਕਹਿ ਸਕਦਾ ਮਸਾ ਲੱਸੀ ਹਾਂ ਲੱਸੀ ਮੈਂ ਹਾਂ ਦੁੱਧ ਵਾਲੀ ਆ ਤੁਸੀਂ ਬੋਲਦਾ ਨਾ ਲੱਸੀ ਹਾਂਜੀ ਸਾਨੂੰ ਕੋਈ ਗੁੱਸਾ ਨਹੀਂ ਥੋੜੀ ਹੈ ਹਲਕੀ ਪੁਲਕੀ ਲੱਸੀ ਹੈਗੀ ਹੈਗੀ ਜੀ ਪਰ ਦੁੱਧ ਵੇਖੋ ਨਾ ਹਲੇ ਹਾਂਜੀ ਹਾਂ ਕੁਆਲਿਟੀ ਵੇਖੋ ਕੁਆਲਿਟੀ ਕੱਦ ਵੇਖੋ ਕੱਦ ਵੇਖੋ ਸਹੀ ਆ ਸਹੀ ਗੱਲ ਹੈ ਤੇ ਤੁਹਾਨੂੰ ਵੀ ਪਤਾ ਵੀ ਜਿਹੜਾ ਡੰਗਰ ਖੁਰਦਾ ਵਾ ਦੁੱਧ ਵੀ ਉਹਨੇ ਕਰਨਾ ਠੀਕ ਹੈ ਜੀ ਜਿਹੜਾ ਮੇਰਾ ਤਜਰਬਾ ਬਿਲਕੁਲ ਜੀ ਜਿਹੜਾ ਖੁਰਦਾ ਖੁਰਨ ਵਾਲੇ ਡੰਗਰ ਦੁੱਧ ਕਰਨਾ ਹਾਂਜੀ ਹਾਂਜੀ ਠੀਕ ਹੈ ਹਾਂ ਬਿਲਕੁਲ ਮੋਟੇ ਚੰਮ ਦਾ ਬੰਦਾ ਹੋਵੇ ਹਾਂਜੀ ਜਨਾਨੀ ਹੋਵੇ ਹਾਂਜੀ ਡੰਗਰ ਹੋਵੇ ਹਾਂਜੀ ਪੂਰਾ ਨਹੀਂ ਉਤਰਦਾ ਖਾਣਾ ਅੱਛਾ ਮੇਰਾ ਤਜਰਬਾ ਅੱਛਾ ਜੀ ਪਤਲੇ ਚੰਮ ਦਾ ਹਾਂਜੀ ਜਨਾਨੀ ਹੋਵੇ ਬੰਦਾ ਹੋਵੇ ਡੰਗਰ ਹੋਵੇ ਉਹ ਖਰਾ ਉਤਰਦਾ ਉਹੀ ਖਰਾ ਜੋ ਮੇਰਾ ਤਜਰਬਾ ਤਜਰਬਾ ਉੱਥੇ ਹਰਿਆਣੇ ਦੇ ਵੱਧ ਜਾਣਾ ਕਿ ਬੰਦਾ ਬੜਾ ਹਰਿਆਣਾ ਤੇਜ ਅੱਛਾ ਜੀ ਉਹਨੇ ਨਾ ਪੱਲੇ ਪਾ ਟੀਕਾ ਮਾਰਤਾ ਤੇ ਕਹਿੰਦਾ ਵੀ ਟੀਕਾ ਮਾਰ ਕੇ ਨਾ ਤੇ ਆ ਗਿਆ ਉਰਾ ਕਹਿੰਦਾ ਫੁਲਸਾ ਥੱਲੇ ਬੈਠੋ ਉਹਨੇ ਟੀਕਾ ਮਾਰ ਕੇ ਨਾ ਸਿੰਜ ਜੇਬ ਚ ਪਾ ਲਈ ਅੱਛਾ ਜੀ ਮੈਂ ਛੋਟੇ ਵੀ ਮੈਂ ਵੇਖ ਲਿਆ ਮਾੜਾ ਜਿਹਾ ਹਾਂਜੀ ਮੈਂ ਛੋਟੇ ਆਈ ਉਰਾ ਹੋਰ ਬੰਦੇ ਕੀ ਆ ਠੀਕ ਠਾਕ ਮੈਂ ਸਿੰਜ ਫੜ ਲਈ ਮੈਂ ਜਿਹਨੂੰ ਤੂੰ ਟੀਕਾ ਮਾਰ ਗਿਆ ਮੈਂ ਇਹ ਪਤੰਦਰ ਆ ਜਿਹਨੂੰ ਦੱਸ ਰਿਹਾ ਹਾਂ ਸਹੀ ਗੱਲ ਹੈ ਇੱਦਾਂ ਨਹੀਂ ਮੈਂ ਕੰਮ ਚੱਲਣਾ ਮੈਂ ਸਵੇਰੇ ਫਿਰ ਚੋਈ ਮੈਂ ਸਵੇਰੇ ਮੈਂ ਆਊਂਗਾ ਲਾ ਕੇ ਫਿਰ ਪਸਮ ਆਊ ਹਾਂ ਮੈਂ ਲਾਗੇ ਗਿਆ ਤੂੰ ਪਸਮੀ ਨਹੀਂ ਨਿਗਾਹ ਬਹੁਤ ਤੇਜ ਆ ਏਦਾਂ ਮੈਂ ਦੱਸ ਦਿੰਦਾ ਕਿੱਥੇ ਇਹਦੀ ਕੁਆਲਿਟੀ ਹੈ ਬੰਦਾ ਅਗਰ ਇਹ ਬੋਲਿਆ ਬੰਦਾ ਤੇ ਕਿਉਂ ਬੋਲਿਆ ਇਹ ਬੋਲਣ ਦਾ ਕਾਰਨ ਕੀ ਹੈ
वट जी पानी है कि छंगनी है की करना बना गुआी का वडन दे अपना वडन सही गल है बिलकुल लाया कि खाद पानी के बीज पैना की करना बिल्कुल बीज का कि असर पैना की मैं नवी पीढ़ी देने चाहना वा सुझाव छोटे भीर एक गां रखो एक मज रखो बच्चे पटवारी सचाई है।